ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਆਪਣੇ ਇਸ ਚੈਨਲ ਰਾਹੀਂ ਪੰਜਾਬੀ ਪੜ੍ਹਾਉਣ ਜਾ ਰਹੀ ਹਾਂ। ਸਭ ਤੋਂ ਪਹਿਲਾਂ ਪੰਜਾਬੀ ਜਾਂ ਗੁਰਮੁਖੀ ਸਿੱਖਣ ਤੋਂ ਪਹਿਲਾਂ ਸਾਨੂੰ ਕੁਝ ਗੱਲਾਂ ਇਸ ਲੈਂਗੁਏਜ ਬਾਰੇ ਪਤਾ ਹੋਣੀਆਂ ਬਹੁਤ ਜ਼ਰੂਰੀ ਹਨ। ਪੰਜਾਬੀ ਲੈਂਗੁਏਜ ਦਾ, ਪੰਜਾਬੀ ਭਾਸ਼ਾ ਦਾ ਅਸਲ ਨਾਮ ਕੀ ਹੈ? ਅਸਲ ਨਾਮ ਮਤਲਬ ਪੰਜਾਬੀ ਭਾਸ਼ਾ ਨੂੰ ਅਸੀਂ ਹੋਰ ਕੀ ਆਖਦੇ ਹਾਂ? ਗੁਰਮੁਖੀ। ਪੰਜਾਬੀ ਭਾਸ਼ਾ ਦਾ ਜਿਹੜਾ ਰੀਅਲ ਨੇਮ ਹੈ, ਅਸਲ ਨਾਮ ਹੈ, ਉਹ ਗੁਰਮੁਖੀ ਹੈ। ਬਹੁਤ ਹੀ ਘੱਟ ਲੋਕ ਇਹ ਜਾਣਦੇ ਹਨ ਕਿ ਪੰਜਾਬੀ ਲੈਂਗੁਏਜ ਇਹ ਧਰਤੀ ਉੱਪਰ ਕਿਵੇਂ ਪ੍ਰਗਟ ਹੋਈ। ਪੰਜਾਬੀ ਲੈਂਗੁਏਜ ਧਰਤੀ ਉੱਪਰ ਕਿਵੇਂ ਪ੍ਰਗਟ ਹੋਈ, ਕਿਵੇਂ ਬਣਾਈ ਗਈ, ਕਿਸ ਮਕਸਦ ਲਈ ਬਣਾਈ ਗਈ ਅਤੇ ਇਸ ਦਾ ਅਰਥ ਕੀ ਹੈ, ਇਸ ਦਾ ਮੀਨਿੰਗ ਕੀ ਹੈ। ਅਗਰ ਅਸੀਂ ਗੁਰਮੁਖੀ ਸ਼ਬਦ ਨੂੰ ਬੜੇ ਧਿਆਨ ਨਾਲ ਅਗਰ ਅਸੀਂ ਪੜ੍ਹੀਏ ਤਾਂ ਇਸ ਦਾ ਅਰਥ ਤਾਂ ਇਸ ਵਰਡ ਦੇ ਵਿੱਚੋਂ ਹੀ ਨਿਕਲ ਜਾਂਦਾ ਹੈ। ਜਿਵੇਂ ਗੁਰਮੁਖੀ ਭਾਵ ਗੁਰੂ ਦੇ ਪਾਵਨ ਮੁਖ ਤੋਂ ਉਚਾਰੀ ਗਈ ਬਾਣੀ ਨੂੰ ਗੁਰਮੁਖੀ ਆਖਦੇ ਹਨ। ਗੁਰੂ ਦੇ ਪਾਵਨ ਮੁਖ ਤੋਂ ਉਚਾਰੀ ਗਈ ਬਾਣੀ ਨੂੰ ਗੁਰਮੁਖੀ ਆਖਦੇ ਹਨ। ਹੁਣ ਗੁਰਮੁਖੀ ਭਾਸ਼ਾ ਕਿਸ ਨੇ ਬਣਾਈ? ਗੁਰਮੁਖੀ ਭਾਸ਼ਾ ਕਿਸ ਨੇ ਬਣਾਈ? ਗੁਰਮੁਖੀ ਲੈਂਗੁਏਜ ਸਿੱਖਾਂ ਦੇ ਜਿਹੜੇ ਦੂਜੇ ਗੁਰੂ ਅੰਗਦ ਦੇਵ ਜੀ, ਸੈਕਿੰਡ ਗੁਰੂ ਨੇ, ਜਿਹੜੇ 10 ਗੁਰੂਜ਼ ਵਿੱਚੋਂ ਸੈਕਿੰਡ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਹ ਵਾਲੀ ਜਿਹੜੀ ਗੁਰਮੁਖੀ ਭਾਸ਼ਾ ਹੈ, ਸਿੱਖ ਕੌਮ ਦੇ ਦੂਜੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਖਾਲਸਾ ਪੰਥ ਨੂੰ ਬਖਸ਼ੀ ਸੀ। ਕਿ ਖਾਲਸਾ ਅੱਗੇ ਜਾ ਕੇ ਕਿਉਂਕਿ ਖਾਲਸਾ ਅੱਗੇ ਜਾ ਕੇ ਗੁਰਬਾਣੀ ਨੂੰ ਲਿਖ ਸਕੇ, ਪੜ੍ਹ ਸਕੇ ਤੇ ਵਿਚਾਰ ਸਕੇ। ਤੇ ਅੱਜ ਮੈਂ ਉਪਰਾਲਾ ਕਰਕੇ ਹੁਣ ਤੁਹਾਨੂੰ ਇਹ ਪੰਜਾਬੀ ਲੈਂਗੁਏਜ, ਗੁਰਮੁਖੀ ਲੈਂਗੁਏਜ ਸਿਖਾਉਣ ਜਾ ਰਹੇ ਹਾਂ। ਗੁਰਮੁਖੀ ਵਿੱਚ ਮੇਨ 35 ਅੱਖਰ ਹੁੰਦੇ ਹਨ। ਇਸ ਨੂੰ ਅਸੀਂ 35 ਅੱਖਰੀ ਵੀ ਕਹਿੰਦੇ ਹਾਂ। ਇਸ ਵਿੱਚ ਹੋਰ 5 ਅੱਖਰ ਹੋਰ ਹੁੰਦੇ ਹਨ। ਜਿਵੇਂ ਇੰਗਲਿਸ਼ ਵਿੱਚ ਸਭ ਨੂੰ ਪਤਾ ਹੈ ਕਿੰਨੇ ਲੈਟਰਸ ਹੁੰਦੇ ਨੇ? 26 ਲੈਟਰਸ ਸਭ ਨੂੰ ਪਤਾ ਹੈ। ਉਵੇਂ ਹੀ ਪੰਜਾਬੀ ਵਿੱਚ 35 ਅੱਖਰ ਹੁੰਦੇ ਹਨ ਤੇ 5 ਅੱਖਰ ਜਿਹੜੇ 5 ਲੈਟਰਸ ਐਂਡ ਵਿੱਚ ਹੋਰ ਹੁੰਦੇ ਹਨ। ਜਿਵੇਂ ਛੱਛੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਉਵੇਂ ਟੋਟਲ 40 ਅੱਖਰ। ਤੇ ਵੈਸੇ ਪੰਜਾਬੀ ਵਿੱਚ 35 ਅੱਖਰ ਹੁੰਦੇ ਹਨ, ਇਸ ਲਈ ਅਸੀਂ ਇਹਨੂੰ 35 ਅੱਖਰੀ ਵੀ ਕਹਿੰਦੇ ਹਾਂ। ਹੁਣ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਫਸਟ ਅੱਖਰ ਇਹਦਾ ਊੜਾ। ਊੜਾ। ਹੁਣ ਊੜਾ ਊਂਠ, ਊੜਾ ਉੱਲੂ, ਊੜਾ ਉਂਗਲੀ। ਤੁਸੀਂ ਮਾਤਰਾ ਤੇ ਨਾ ਜਾਓ, ਹਜੇ ਅਸੀਂ ਸਿਰਫ ਵਰਡਸ ਨੂੰ ਕਿਵੇਂ ਪ੍ਰੋਨਾਊਂਸ ਕਰਨਾ ਹੈ, ਅਸੀਂ ਉਹਨੂੰ ਕਿੱਦਾਂ ਬੋਲਣਾ ਹੈ, ਲੈਟਰਸ ਕੀ ਨੇ, ਹਜੇ ਪਹਿਲਾਂ ਅਸੀਂ ਇਸ ਨੂੰ ਡਿਸਕਸ ਕਰਾਂਗੇ। ਮਾਤਰਾ ਅਸੀਂ ਜਦੋਂ 35 ਅੱਖਰੀ ਪੂਰੀ ਹੋ ਜਾਏਗੀ ਫਿਰ ਅਸੀਂ ਮਾਤਰਾ ਵੱਲ ਅੱਗੇ ਚੱਲਾਂਗੇ। ਹੁਣ ਸਭ ਤੋਂ ਪਹਿਲੇ ਊੜਾ, ਦ ਫਸਟ ਲੈਟਰ, ਪਹਿਲਾ ਅੱਖਰ ਊੜਾ। ਊੜਾ ਊਂਠ, ਊੜਾ ਉੱਲੂ, ਊੜਾ ਉਂਗਲੀ, ਊੜਾ ਉਮਰ ਯਾਨੀ ਕਿ ਏਜ। ਊੜਾ ਊਂਠ, ਊੜਾ ਉੱਲੂ, ਊੜਾ ਉਂਗਲੀ, ਊੜਾ ਉਮਰ, ਊ। ਸੈਕਿੰਡ ਲੈਟਰ ਹੈ ਊੜਾ ਤੋਂ ਬਾਅਦ ਪਹਿਲਾਂ ਅਸੀਂ
ਊੜਾ ਕੀਤਾ। ਸੈਕਿੰਡ ਐੜਾ, ਐੜਾ, ਐੜਾ ਤੋਂ ਐੜਾ, ਨਾਰ, ਇਸ ਚੀਜ਼ ਨੂੰ ਪੜ੍ਹਨਾ, ਨਾਰ, ਅਨਾਰ, ਐੜਾ, ਨਾਜ, ਅਨਾਰ, ਅਨਾਜ, ਐੜਾ, ਅੱਖ, ਐੜਾ, ਅੱਖ, ਐੜਾ, ਅਮੀਰ, ਅਮੀਰ ਮਾਨੇ ਤੁਸੀਂ ਸਮਝਦੇ ਹੋ, ਅਮੀਰ ਮਤਲਬ ਜਿਹਨੂੰ ਅਸੀਂ ਇੰਗਲਿਸ਼ ਵਿੱਚ ਰਿਚ ਕਹਿੰਦੇ ਹਾਂ। ਐੜਾ ਮਤਲਬ ਇਹਨੂੰ ਅਸੀਂ ਕਿਵੇਂ ਪ੍ਰੋਨਾਊਂਸ ਕਰਨਾ ਹੈ, ਐੜਾ ਨੂੰ ਊੜਾ ਨੂੰ ਊ, ਉੱਲੂ, ਉਂਗਲੀ, ਊਂਠ, ਐਵੇਂ ਐੜਾ ਨੂੰ ਅਨਾਰ, ਅਨਾਜ, ਅੱਖ, ਅਮੀਰ। ਉਸ ਤੋਂ ਬਾਅਦ ਥਰਡ ਥਰਡ ਲੈਟਰ ਜਿਹੜਾ ਥਰਡ ਅੱਖਰ ਹੈ ਈੜੀ, ਈੜੀ, ਈੜੀ। ਹੁਣ ਈੜੀ ਤੋਂ ਇਮਲੀ, ਪੜ੍ਹਨਾ ਇਮਲੀ, ਈੜੀ ਤੋਂ ਇਲ ਮਾਨੇ ਈਗਲ, ਈਗਲ ਨੂੰ ਅਸੀਂ ਇਲ ਕਹਿੰਦੇ ਹਾਂ ਪੰਜਾਬੀ ਵਿੱਚ। ਈੜੀ ਤੋਂ ਇਮਲੀ, ਈੜੀ ਇਲ, ਈੜੀ ਇੱਟ, ਈੜੀ ਇੰਜਨ। ਐਵੇਂ ਅਸੀਂ ਬਹੁਤ ਸਾਰੇ ਵਰਡਸ ਬਣਾ ਸਕਦੇ ਹਾਂ, ਪਰ ਤੁਸੀਂ ਮੇਨ ਇਹਦੀ ਪ੍ਰੋਨੰਸੀਏਸ਼ਨ 'ਤੇ ਧਿਆਨ ਰੱਖਣਾ ਕਿ ਈੜੀ ਜਿਵੇਂ ਊੜਾ ਨੂੰ ਕਿਵੇਂ, ਐੜਾ ਨੂੰ ਈੜੀ ਨੂੰ ਇਮਲੀ, ਇਲ, ਇੱਟ, ਇੰਜਨ, ਐਵੇਂ ਅਸੀਂ ਬਹੁਤ ਸਾਰੇ ਸ਼ਬਦ ਬਣਾ ਸਕਦੇ। ਉਸ ਤੋਂ ਬਾਅਦ ਸੱਸਾ, ਸੱਸਾ, ਅਸੀਂ ਇਹਨੂੰ ਕਿਵੇਂ ਪੜ੍ਹਨਾ, ਸੱਸਾ। ਹੁਣ ਸੱਸਾ ਤੋਂ ਕਿਹੜੇ ਕਿਹੜੇ ਵਰਡਸ ਬਣਨਗੇ, ਸੇਬ, ਯਾਨੀ ਕਿ ਸੇਬ ਮਤਲਬ ਐਪਲ, ਸੰਤਰਾ, ਸੰਤਰਾ ਨੂੰ ਇੰਗਲਿਸ਼ ਕਹਿੰਦੇ ਆ ਔਰੇਂਜ, ਤੁਹਾਨੂੰ ਪਤਾ ਹੀ ਹੈ। ਸੱਸਾ ਸੇਬ, ਸੱਸਾ ਸੰਤਰਾ, ਸੱਸਾ ਸੱਪ, ਐਵੇਂ ਅਸੀਂ ਹੋਰ ਬਹੁਤ ਸਾਰੇ ਸ਼ਬਦ ਸੱਸਾ ਤੋਂ ਬਣਾ ਸਕਦੇ ਹਾਂ। ਉਸ ਤੋਂ ਬਾਅਦ ਨੈਕਸਟ ਆ ਜਾਏਗਾ, ਨੈਕਸਟ ਹਾ, ਇਹਨੂੰ ਅਸੀਂ ਕਿਵੇਂ ਪੜ੍ਹਨਾ ਹੈ, ਹਾ, ਕਿਵੇਂ ਪੜ੍ਹਨਾ ਹੈ, ਹਾ। ਹੁਣ ਹਾ ਤੋਂ ਕੀ ਆਪਾਂ ਬੋਲਦੇ ਹਾਂ, ਹਾ ਹੱਥ, ਹਾ ਹਾਥੀ, ਹਾ ਹੱਥ, ਹਾ ਹਾਥੀ, ਹਾ ਹਰਾ, ਹਰਾ ਮਤਲਬ ਜੋ ਗ੍ਰੀਨ ਕਲਰ ਹੁੰਦਾ ਉਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਹਰਾ। ਤੇ ਇਹਨੂੰ ਅਸੀਂ ਕਿਵੇਂ ਪ੍ਰੋਨਾਊਂਸ ਕਰਨਾ ਹੈ, ਹਾ। ਹੁਣ ਅਸੀਂ ਕਿਹੜੇ ਕਿਹੜੇ ਵਰਡਸ ਕੀਤੇ, ਊੜਾ, ਐੜਾ, ਈੜੀ, ਸੱਸਾ, ਹਾ, ਊੜਾ, ਐੜਾ, ਈੜੀ, ਸੱਸਾ, ਹਾ। ਤੇ ਬਸ ਅੱਜ ਅਸੀਂ ਆਪਣੇ ਇਸ ਲੈਕਚਰ ਵਿੱਚ ਇਹ 5 ਲੈਟਰ 5 ਅੱਖਰ ਹੀ ਕਰਾਂਗੇ। ਫਿਰ ਅਸੀਂ ਕੱਲ੍ਹ ਅਸੀਂ ਨੈਕਸਟ ਲੈਕਚਰ ਵਿੱਚ ਨੈਕਸਟ ਅਗਲੇ ਜਿਹੜੇ 5 ਲੈਟਰਸ 5 ਅੱਖਰ ਅਸੀਂ ਹੋਰ ਡਿਸਕਸ ਕਰਾਂਗੇ। ਇਸ ਤਰ੍ਹਾਂ ਅਸੀਂ ਆਪਾਂ ਪਹਿਲੇ ਹੌਲੀ ਹੌਲੀ ਆਪਾਂ ਸਾਰੇ ਪਹਿਲਾਂ ਅਕਸ਼ਰ ਸਮਝਣੇ ਨੇ, ਉਹਨੂੰ ਕਿਵੇਂ ਪ੍ਰੋਨਾਊਂਸ ਕਰਨਾ ਹੈ, ਐਂਡ ਦੈਨ ਆਪਾਂ ਫਿਰ ਲਾਸਟ ਵਿੱਚ ਆਪਾਂ ਬਾਅਦ ਵਿੱਚ ਮਾਤਰਾਵਾਂ ਕਰਾਂਗੇ। ਧੰਨਵਾਦ।